صدق الله مولانا العظيم وصدق رسوله النبي الكريم الأمين ونحن على ذلك الشاهدين والشاكرين والحمد لله رب العالمين إن الله وملائكته يصلون على النبي يا أيها الذين آمنوا صلوا عليه وسلموا تسليما الصلاة والسلام عليك يا سيدي يا الله وعلى آله وصحبه يا سيدي يا حبيب الله الصلاة والسلام عليك يا سيدي يا رسول الله وعلى آله وصحبه يا رحمة للعالمين الصلاة والسلام عليك يا سيدي يا رسول الله وعلى آلك وأصحابك يا خاتم النبيين مغت آدم در پہ آنے اولیاء موت آدم در میں آنے اولیاء अपना रसूल बनाया है, अपना पर बंदा बनाया है,
लेकिन अल्लाह ने किसे भी हबीब नहीं बनाया। अगर हबीब बनाया है अल्लाह ने तो सिर्फ और सिर्फ बकर सलात और तस्लीम पाक नूं अल्लाह ताला ने अपना हबीब बनाया। इस तरीके नाल याद रखो क्यों मोहम्मद दरमियान ने औलिया के मोहम्मद जिस तरीके आप आका करीम सल्लल्लाहु अलैहि वसल्लम तमाम अंबिया के सरदार ने इस तरीके नाल हजूर उससे आदम रजी अल्लाह ताला अनहु वलिया दे सरकार औलिया इकराम दे सरकार एक वक्त में बगदाद शरीफ का शहर है और आप का मुल्क है। मेरी सरकार का मतलब है विजदान है। आप जनान में आ गए तो आपने अपने खुलाफा इरशाद फरमाया भाई जाओ जितने शहर के अंदर मुजरम ने उन्होंने फड़ के लिया आओ। शहर में जितने मुजरम ने उन्होंने दरबार के अंदर पेश कर दो। अल्हम्दुलिल्लाह तमाम खुलाफाए उदाम जड़े ने चले गए। जिथे जिथे पता लगा वो मुजरम है उन दावत की आख्या के तेन बलिया का लाड़ा बुलाता पाया। जिस वक्त वो सरकार गौस पाक पाक मार का भी खोलते तो मेरी सरकार गौस पाक ने उन्हें सारे वक्त का कुतब बना दिता वक्त का बली बना दिता। एक पासे जो मुजरम ने दूजे पासे उन्होंने मतलब है वलायत का बादशाह बना उन्होंने वलायत की शान अदा फरमा दी। अल्हम्दुलिल्लाह वलायत के फर्द के उत्ते उन्होंने कायम कर दिया। यह मेरे हजूर बहुत पाक के कोल इख्तियार सन कि आप जो चाहते सन चोरों को कुतब बना देते सन रगदा से डाकुआ आला किस्म के मुकाम अदा कर देते। ऐसे उत्ते मतलब बेशुमार औलिया इकराम मौजूद ने वो दसते ने कि मतलब असा बड़े बड़े वलियां दी क्रांत देखिया ने ते सुनिया ने पर बहत्तर के नाल जिन्हिया मतलब करामत जनाब हजूर गौस पाक दियां ने असा किसे वलिया ने यह मुकाम हजूर गौस पाक रजी अल्लाह ताला अन्हु पाक नूं सिर्फ हासिल। मेरी सरकार हुज़ूर गौसे पाक रज़ी अल्लाह ताला अन्हु आप सरकार का जलवा मतलब आप अपने सारी आयात के अंदर मौजूद ने जलवा फरोज ने एक शख्स बनी अल्लाह बड़े आला मुकाम के उत्ते पहुंचे हुए उन्हें कोई बहुत बड़ी गलती सालदात हुई वो अपने मुकाम को थले डिग पे। आपका दौर दौरा है आपका जमाना वापसी वो एक बनी अल्लाह के कोल गए जाके उन्हें जुस्तजू की कि मेरा मुकाम किस तरीके मैं वापस दिला दो। उस बनी अल्लाह ने अल्लाह के कोल दुआ की थी पर उन्होंने दुआ कबूल ना हो दूसरी जगह पर चले गए पर उन्होंने दुआ कबूल ना हुई। चंगे पास ठीकरे वो चूंके यह नज़ारा अपनी अखा के नाल देख चुके सन कि बलायत का जरा मुकाम होता वो की होता है जी मतलब यह महकमा होता वे कि आलीशान होता है ये कितने अनवारों प्रकार दिते जी तजलियात जड़े ने उन्होंने नजूल होता है। हूँ उन्होंने सबर ना आवे उन्होंने वो जी मतलब मुफत वो दूर ना आवे वो आखन किसी तरीके मैं फिर मुकाम दोबारा जरा मुयसर होना चाहिए मैं दोबारा मतलब फिर वो शान जी वो मिलनी चाहिए है। वो एक होर बोली अल्लाह के कोल गया जंगे पाती गिरे दोस्तों
360 ਵਲੀਆਂ ਦੇ ਕੋਲ ਗਿਆ। ਅੱਲਾ ਦਾ ਨੇਕ ਬੰਦਾ ਪਰ ਜਿੰਦਾ ਬੰਦਾ ਕਿੰਨਿਆਂ ਵਲੀਆਂ ਕੋਲ ਜਾਂਦਾ ਪਿਆ? 360 ਬੰਦੇ ਜਿਹੜੇ ਨੇ ਅੱਲਾ ਕਿਸਮ ਦੇ ਫਤਵੇ ਦੇ ਉੱਤੇ ਫਾਇਦ ਵਲੀ ਅੱਲਾ ਨੇ ਉਹਨਾਂ ਦੇ ਕੋਲ ਜਾ ਕੇ ਤੇ ਉਹ ਆਪਣਾ ਟੁਕੜਾ ਬਣਾਉਂਦਾ ਹੈ, ਆਂਦਾ ਮੈਨੂੰ ਕਿਸੇ ਤਰੀਕੇ ਮਤਲਬ ਮਾਫ਼ੀ ਲੈ ਦਿਓ। ਤੇ ਸਾਰੇ ਵਲੀ ਅੱਲਾ ਸਜਦੇ ਵਿੱਚ ਪੈਂਦੇ ਨੇ, ਅੱਲਾ ਦੇ ਹਜ਼ੂਰ ਮਾਫ਼ੀ ਮੰਗਦੇ ਨੇ ਤੇ ਆਂਦੇ ਨੇ ਯਾ ਅੱਲਾ ਤੂੰ ਸਾਡੀ ਦੁਆ ਕਬੂਲ ਕਰ ਲੈ, ਇਸ ਬੰਦੇ ਨੂੰ ਦੁਬਾਰਾ ਵਲੀ ਬਣਾ ਲੈ, ਇਹਨੂੰ ਆਪਣਾ ਬੰਦਾ ਬਣਾ ਲੈ। ਪਰ ਕੀਤਾ ਯਾ ਅੱਲਾ ਤੇਰੇ ਕਦਮਾਂ 'ਚ ਆਉਣਾ ਚਾਹੁੰਦਾ, ਤੇਰੇ ਦਰਬਾਰ 'ਚ ਮਾਫ਼ੀ ਮੰਗਣਾ ਚਾਹੁੰਦਾ, ਜਾਂਦਾ ਜੇ ਉੱਤੇ ਆਪਣਾ ਫਿਰ ਫਜ਼ਲ ਕਰ ਦੇ ਤੇ ਤੂੰ ਅਗੋ ਦਰ ਗੁਦਰ ਫਰਮਾਇਆ ਨੂੰ ਮਾਫ਼ੀ ਦੇ ਦੇ। ਲੇਕਿਨ 360 ਵਲੀ ਅੱਲਾ ਦੁਆ ਕਰਦੇ ਨੇ ਤੇ ਉਹ ਦੁਆ ਕਬੂਲ ਕੋਈ ਨਹੀਂ ਹੁੰਦੀ। ਆਖਰ ਵਲੀਆਂ ਵਿੱਚੋਂ ਇੱਕ ਵਲੀ ਨੇ ਆਖਿਆ ਭਾਈ ਅਸੀਂ ਤੇ ਕਾਸਰ ਆ ਗਏ ਹਾਂ, ਅਸੀਂ ਤੇ ਬਿਲਕੁਲ ਥੱਕ ਗਏ, ਤੇਰੇ ਵਾਸਤੇ ਦੁਆ ਕਰ ਕਰਕੇ ਲਿਆਦਾ ਸਾਡੀ ਦੁਆ ਕਬੂਲ ਨਹੀਂ ਪਈ ਹੁੰਦੀ, ਤੂੰ ਇੰਜ ਕਰ ਬਗਦਾਦ ਸ਼ਰੀਫ ਚਲਾ ਜਾ। ਕਿੱਥੇ ਚਲਾ ਜਾ? ਬਗਦਾਦ ਸ਼ਰੀਫ ਤੁਰ ਜਾ। ਇਸ ਟੈਮ ਮਸਲਮ ਹਜ਼ੂਰ ਬਹੁਤ ਵਕਤ ਤੋਂ ਇਨਸਾਨ ਆ ਸਕੇ, ਉਹ ਅਗਰ ਤੇਰੇ ਵਾਸਤੇ ਦੁਆ ਕਰਨ ਤੇ ਫਿਰ ਤੇਰੀ ਬਲਾਇਤ ਜਿਹੜੀ ਹੈ ਉਹ ਫਿਰ ਵਾਪਸ ਆ ਸਕਦਾ। ਹੁਣ ਉਹ ਚੂਕ ਕੇ ਮਤਲਬ ਦੇ ਬੜਾ ਪਰੇਸ਼ਾਨ ਸੀ, ਬਣਾਏ ਤੇ ਉਸਦੇ ਦੁਬਾਰਾ ਫਾਇਦ ਹੋਣਾ ਚਾਹੁੰਦਾ ਸੀ, ਕਿਰਿਆ ਜਾਰੀ ਕਰ ਰਿਹਾ ਸੀ, ਇਸਤਿਫਾਰ ਕਰ ਰਿਹਾ ਸੀ, ਤੋਬਾ ਕਰ ਰਿਹਾ ਸੀ, ਸਾਰਾ ਸਾਰਾ ਦਿਨ ਰੋਂਦਾ ਹੈ, ਇਸੇ ਤਰ੍ਹਾਂ ਦੇ ਵਿੱਚ ਇਸੇ ਨਗਰ ਦੇ ਵਿੱਚ ਉਹਦਾ ਵਕਤ ਗੁਜ਼ਰਦਾ ਹੈ ਕਿ ਅੱਲਾ ਕਿਸੇ ਤਰੀਕੇ ਮੇਰੀ ਗਲਤੀ ਮਾਫ਼ ਕਰ ਦਿੱਤੀ ਜਾਏ, ਮੇਰਾ ਜੁਰਮ ਜਿਹੜਾ ਉਹਦੇ ਉੱਤੇ ਮਾਫ਼ੀ ਦਾ ਧਰਮ ਫੇਰ ਦਿੱਤਾ ਜਾਏ ਔਰ ਮੈਨੂੰ ਮਤਲਬ ਹੈ ਮਾਫ਼ੀ ਚੜਾਈ ਜਾਏ। ਜੇ ਤੂੰ ਸੋਚਿਆ ਗਿਆ ਕਿ ਤੂੰ ਬਗਦਾਦ ਹਾਜ਼ਰ ਹੋ ਤਾਂ ਤੂੰ ਬਹੁਤ ਕਾਫ਼ੀ ਪਾਕ ਮਾਰਗਾ ਵਿੱਚ ਪਹੁੰਚ, ਇਨਸ਼ਾਅੱਲਾ ਤੈਨੂੰ ਮਾਫ਼ੀ ਫਿਰ ਦੇਵੇਗੀ। ਅਗਰ ਹਜ਼ੂਰ ਬਹੁਤ ਪਾਕ ਨੇ ਹੱਥ ਖੜੇ ਕਰ ਲਏ, ਉਹਨਾਂ ਦੀ ਦੁਆ ਕਦੇ ਵੀ ਰੱਦ ਨਹੀਂ ਜਾਂਦੀ, ਉਹਨਾਂ ਦੀ ਦੁਆ ਕਬੂਲ ਹੁੰਦੀ ਹੈ। ਇਸ ਵਾਸਤੇ ਕਿ ਉਹ ਪੁਖਤਾ ਜਾਪ ਉਸਤਾਵਾਦ ਇਹ ਬੰਦਾ ਬੜਾ ਸਫ਼ਰ ਕਰਕੇ ਅੱਲਾ ਦਾ ਵਲੀ ਦਰਵੇਸ਼ ਫਕੀਰ ਜਿਹਦੇ ਕੋਲ ਜੁਰਮ ਹੋ ਚੁੱਕੇ ਆ, ਜਿਹੜਾ ਬੰਦਾ ਮਤਲਬ ਦੇ ਬਣਾਏ ਤੇ ਮਤਲਬ ਦੇ ਉੱਤੋਂ ਹੋਣ ਖਾਰਜ ਕਰ ਦਿੱਤਾ ਗਿਆ, ਇਹ ਬੰਦਾ ਬਗਦਾਦ ਸ਼ਰੀਫ ਪਹੁੰਚ ਜਾਂਦਾ। ਮੈਨੂੰ ਬਗਦਾਦ ਸ਼ਰੀਫ ਪਹੁੰਚਿਆ ਤੇ ਜਾ ਕੇ ਇੱਥੇ ਆਪਣੀ ਸਾਰੀ ਜਿਤਨੀ ਕਾਰ ਗੁਜ਼ਾਰੀ ਸੀ ਸਾਰੀ ਜਾ ਕੇ ਅਰਜ਼ ਕਰ ਦਿੱਤੀ, ਆਖਿਆ ਕਿ ਥੋੜ੍ਹੇ ਮੈਂ ਕੰਨ ਲਿਓ, ਮੈਂ ਤੁਹਾਡੇ ਕੋਲ ਆਇਆ ਵਾ ਤੇ 360 ਵਲੀ ਅੱਲਾ ਨੇ ਅੱਗੇ ਮੇਰੇ ਵਾਸਤੇ ਦੁਆ ਕੀਤੀ ਹੈ ਪਰ ਉਹਨਾਂ ਦੀ ਦੁਆ ਕਬੂਲ ਨਹੀਂ ਹੋਈ ਤੇ ਅੱਜ ਮੈਂ ਤੁਹਾਡੇ ਦਰਵਾਜ਼ੇ 'ਤੇ ਆਇਆ ਤੇ ਮੇਰੇ ਤੁਸੀਂ ਮਤਲਬ ਸਿਫਾਰਿਸ਼ੀ ਬਣ ਜਾਓ, ਮੇਰੇ ਕਾਮਰ ਬਣ ਜਾਓ, ਮਿਹਰਬਾਨੀ ਫਰਮਾਓ, ਮੇਰੇ ਹੱਥ ਉੱਤੇ ਦੁਆ ਫਰਮਾਓ, ਅੱਲਾ ਤਾਲਾ ਮੈਨੂੰ ਦੁਬਾਰਾ ਬੁਲਾਏ ਤੇ ਮਰਕਬ ਉੱਤੇ ਫਾਇਜ਼ ਕਰ ਦੇ। ਯਾ ਸਰਕਾਰ ਤੁਸਾਂ ਦੇ ਚੋਰਾਂ ਨੂੰ ਪੁੱਤਰ ਬਣਾਇਆ, ਤੁਸਾਂ ਦੇ ਡਾਕੂਆਂ ਦੇ ਸਾਧਨਾਂ ਨੂੰ ਮਤਲਬ ਫੌਜ ਬਣਾਇਆ, ਤੇ ਤੁਹਾਨੂੰ ਤੇ ਸ਼ਾਨ ਹਾਸਲ ਹੈ ਕਿ ਕਦਮ ਵੀ ਹਾਜ਼ਰ ਦਾ ਰਕਮ ਅਤੇ ਖੁੱਲੇ ਬਲੀ ਕੀਤਾ, ਜਦੋਂ ਤੱਕ ਤੁਹਾਡੇ ਕਦਮ ਦੀ ਔਰ ਨਹੀਂ ਲੱਗਦੀ, ਬਲੀ ਦੀ ਗਰਦਨ ਤੇ ਤੁਹਾਡਾ ਕਦਮ ਨਹੀਂ ਹੁੰਦਾ, ਬਲੀ ਪੜਦਾ ਹੀ ਨਹੀਂ, ਤੇ ਤੁਹਾਨੂੰ ਇਹ ਮੁਕਾਮ ਹਾਸਲ ਹੈ ਇਹ ਮੇਰੀ ਗਰਦਨ ਚੁੱਕੀ ਹੈ, ਤੁਸੀਂ ਆਪਣੇ ਕਦਮ ਲਾ ਦਿਓ, ਮੇਰੀ ਗਰਦਨ ਚ ਆਪਣੇ ਕਦਮ ਲਾ ਦਿਓ ਤਾਂ ਕਿ ਮੈਂ ਦੁਬਾਰਾ ਬਲੀ ਅੱਲਾ ਬਣ ਜਾਵਾਂ। ਅੱਛਾ, ਮੇਰੀ ਸਰਕਾਰ ਨੇ ਦੋ ਨਵਾਫਲ ਅਦਾ ਫਰਮਾਏ, ਦੋ ਨਵਾਫਲ ਅਦਾ ਕਰਨ ਤੋਂ ਬਾਅਦ ਹਜ਼ੂਰ ਖੁਸੇ ਪਾਕ ਰਜ਼ੀ ਅੱਲਾਹ ਤਾਲਾ ਅਨਹੁ ਅੱਲਾਹ ਤਾਲਾ ਦੇ ਹਜ਼ੂਰ ਇਹ ਦੁਆ ਫਰਮਾਉਂਦੇ ਨੇ, ਇਹ ਦੁਆ ਫਰਮਾਉਂਦੇ ਨੇ ਅੱਲਾਹ ਤਾਲਾ ਦੇ ਹਜ਼ੂਰ ਹਜ਼ੂਰ ਖੁਸੇ ਪਾਕ ਰਜ਼ੀ ਅੱਲਾਹ ਤਾਲਾ ਅਨਹੁ ਦੋ ਨਵਾਫਲ ਅਦਾ
ਖਾਰਜ ਕਰਨ ਵਾਸਤੇ ਜਿਹੜਾ ਬਣਾਏ ਤੇ ਮਕਾਨ ਤੋਂ ਖਾਰਜ ਹੋ ਚੁੱਕਾ ਹੈ ਔਰ ਉਹਦੇ ਕੋਲ ਬਲੀ ਅੱਲਾਹ ਦਾ ਮਨਸਬ ਕੋਈ ਨਹੀਂ ਕੋਈ ਜੁਰਮ ਕਰਨ ਦੀ ਵਜ੍ਹਾ ਦੇ ਨਾਲ ਕਿਸੇ ਗੁਨਾਹ ਦੀ ਵਜ੍ਹਾ ਦੇ ਨਾਲ ਕੋਈ ਐਸਾ ਉਹਦੇ ਕੋਲ ਬਣ ਸਕਦਾ ਤੋ ਯਾਰ ਕਿ ਬੁਲਾਏ ਦਾ ਮਕਾਨ ਕੋਲੋਂ ਖੁਦ ਗਿਆ ਸਲਮ ਹੋ ਗਿਆ ਹੁਣ ਉਹ ਬਿਲਕੁਲ ਇੱਕ ਆਮ ਬੰਦਾ ਬਣ ਗਿਆ ਤੇ ਪਰੇਸ਼ਾਨ ਹਾਲੇ ਕਿਸੇ ਤਰੀਕੇ ਦੁਬਾਰਾ ਬਲੀ ਬਣ ਗਿਆ ਕਿਸੇ ਤਰੀਕੇ ਉਸ ਫਰਿਸ਼ਤ ਵਿੱਚ ਨਾ ਲਿਖਿਆ ਜਾਏ ਜਿਹੜੀ ਫਰਿਸ਼ਤ ਵਿੱਚ ਉਹਦੀ ਯਾਰ ਇਕਰਾਮ ਦਾ ਨਾਂ ਲਿਖਿਆ ਹੈ ਫਿਰ ਕਿਸੇ ਤਰੀਕੇ ਉਹ ਤਸਵੀਰ ਦਾ ਮੋਤੀ ਬਣ ਜਾ ਹਜ਼ੂਰ ਹੁਸੈਨ ਪਾਕ ਰਜ਼ੀ ਅੱਲਾਹ ਤਾਲਾ ਅਨਹੋ ਨੇ ਉਸ ਬੰਦੇ ਵਾਸਤੇ ਸਜਦੇ ਵਿੱਚ ਪੈ ਕੇ ਦੁਆ ਕੀਤੀ ਸਜਦੇ ਵਿੱਚ ਪੈ ਕੇ ਇਹਨਾਂ ਦੇ ਹਜ਼ੂਰ ਆਪਣੇ ਮਾਲਕ ਦੇ ਹਜ਼ੂਰ ਦੁਆ ਕੀਤੀ ਜਿਸ ਵਕਤ ਦੁਆ ਕੀਤੀ ਤੇ ਅੱਗੋਂ ਆਤਫ ਗੈਬੀ ਆਵਾਜ਼ ਆਈ ਕਿ ਅਸਾਂ ਕਹਿੰਦੀ ਹੁਣ ਦਰਖਾਸਤ ਮਨਜ਼ੂਰ ਨਹੀਂ ਕਰਦੀ ਚਾਰੇ ਹੌਸੇ ਪਾਕ ਇਹਨੂੰ ਅਸਾਂ ਖਾਰਜ ਕਰ ਦਿੱਤਾ ਹੈ ਲਿਹਾਜ਼ਾ ਤੁਹਾਡੀ ਵੀ ਦੁਆ ਕਬੂਲ ਨਹੀਂ ਕੀਤੀ ਜਾਏ ਇਹਦਾ ਇੱਡਾ ਵੱਡਾ ਸੁਣਦੇ ਇਹ ਇਸ ਕਦਰ ਸਿਆਕਾਰ ਹੈ ਇਹ ਇਸ ਕਦਰ ਵਾਧਾ ਮਾਰ ਹੈ ਇਹਨੇ ਮਤਲਬ ਦਨਿਸ਼ਤਾ ਤੌਰ ਤੇ ਗਲਤੀ ਕੀਤੀ ਹੈ ਜਦੋਂ ਕਿ ਆਪਾਂ ਨੇ ਪਤਾ ਸੀ ਜੇਕਰ ਮੈਂ ਜੁਰਮ ਕਰਨ ਦਾ ਤੇ ਮੈਂ ਮਤਲਬ ਇਸ ਮੁਕਾਮ ਤੋਂ ਗਿਰ ਜਾਵਾਂਗਾ ਲੇਕਿਨ ਇਸ ਬੰਦੇ ਨੇ ਜਾਣ ਬੁੱਝ ਕੇ ਗਲਤੀ ਕੀਤੀ ਹੈ ਲਿਹਾਜ਼ਾ ਹੁਣੇ ਤੋਂ ਉਸ ਮੁਕਾਮ ਤੇ ਫਾਇਦ ਨਹੀਂ ਕੀਤਾ ਜਾਏ ਤੁਹਾਡੀ ਦੁਆ ਵੀ ਕਬੂਲ ਨਹੀਂ ਹੋ ਸਕਦੀ ਆਪ ਨਰਾਜ਼ ਹੋ ਆਪ ਜਿਸ ਤਰੀਕੇ ਜਨਾਬ ਪਿਆਰੇ ਮੂਸਾ ਕਲੀਮ ਉੱਲਾ ਅੱਲਾਹ ਤਾਲਾ ਦੇ ਜ਼ਰੂਰ ਅਕਸਰ ਲੜਦੇ ਸੀ ਉੱਪਰ ਸਾਡਾ ਤੇ ਕਈ ਵਾਰੀ ਲੜ ਲਿਆ ਗੱਲਾਂ ਵੀ ਕਰ ਲੈਂਦੇ ਸਨ ਇਸੇ ਤਰੀਕੇ ਨਾਲ ਜਨਾਬ ਹਜ਼ੂਰ ਹੁਸੈਨ ਪਾਕ ਜਦੋਂ ਸਜਦੇ ਵਿੱਚ ਪਏ ਰੋਏ ਅੱਲਾਹ ਦੇ ਹਜ਼ੂਰ ਮਾਫੀ ਮੰਗੀ ਆਖਿਆ ਯਾ ਅੱਲਾਹ ਤੂੰ ਇਹਦੀ ਗਲਤੀ ਮਾਫ ਕਰ ਦੇ ਫਰਮਾਇਆ ਕਿ ਤੁਹਾਡੀ ਦੁਆ ਵੀ ਕਬੂਲ ਨਹੀਂ ਕੀਤੀ ਜਾਣੀ ਤੇ ਆਪ ਦਾ ਦਿਲ ਬੁੱਝ ਗਿਆ ਹੁਣ ਰੱਬ ਦੀ ਪਾਸ ਬਾਰਗਾਹ ਵਿੱਚ ਤੋਂ ਲਫ਼ਜ਼ ਤੇ ਨਹੀਂ ਰੱਬ ਕਸਾਈ ਕਰ ਸਕਦੇ ਪਰ ਅੰਦਰ ਦਿਲ ਦੇ ਵਿੱਚ ਇੱਕ ਬਲਾਨ ਪੈਦਾ ਹੋਇਆ ਦਿਲ ਦੇ ਅੰਦਰ ਇੱਕ ਖਿਆਲ ਪੈਦਾ ਹੋਇਆ ਕਿ ਮੈਂ ਵੀ ਹੱਥ ਖੜੇ ਕੀਤੇ ਨੇ ਤੇ ਮੇਰੀ ਦੁਆ ਵੀ ਕਬੂਲ ਨਹੀਂ ਹੋਈ 360 ਬੰਦਿਆਂ ਦੀ ਦੁਆ ਕੀਤੀ ਹੈ ਉਹਨਾਂ ਦੀ ਵੀ ਦੁਆ ਕਬੂਲ ਨਹੀਂ ਹੋਈ ਇਹ ਬੰਦਾ ਜਿਹੜਾ ਵੇ ਇੰਨੀ ਵੱਡੀ ਫਰਿਆਦ ਲੈ ਕੇ ਮੈਂ ਆਇਆ ਵੇ ਇਹਦੀ ਵੀ ਦੁਆ ਕਬੂਲ ਅਗਰ ਮੈਂ ਕਰਾਂ ਤੇ ਨਾ ਹੋਵੇ ਇਹਦੇ ਹੱਥ ਵਿੱਚ ਇਹ ਬੰਦਾ ਜਿਹੜਾ ਵੇ ਬੜਾ ਮਾਯੂਸ ਹੋ ਜਾਏਗਾ ਇਹ ਬੰਦਾ ਬੜਾ ਮਾਯੂਸ ਹੋ ਜਾਏਗਾ ਯਾ ਅੱਲਾ ਤੂੰ ਦੁਆ ਕਬੂਲ ਕਰ ਲੈ ਅਲਹਮਦੁਲਿਲਾ ਆਪ ਜਦੋਂ ਮਤਲਬ ਹੈ ਸੱਲਾ ਰਸੂਲ ਸੱਲਾ ਵਾਲੀ ਸੱਲਮ ਦੇ ਉੱਤੇ ਦੁਆ ਫਰਮਾਈ ਤੇ ਫਿਰ ਆਪ ਨੇ ਮਤਲਬ